ਉਹ ਕਹਿੰਦਾ ਛੋਟੇ ਦੇ ਪੈਸੇ ਪੈ ਜਾਓ ਤਾਂ ਅਸੀਂ ਕੰਮ ਕਰਵਾਉਂਦੇ ਹਾਂ। ਮੈਂ ਕਿਹਾ ਸਹੀ ਫਿਰ ਕੱਲ੍ਹ ਭੇਜਦੇ ਹਾਂ, ਅਸੀਂ ਮੈਡੀਕਲ ਕਰਵਾ ਦੇਵੇ। ਹਾਂਜੀ ਦੱਸੋ ਜੀ। ਬਸ ਸਹੀ ਨੇ ਪੈਸੇ ਬਹੁਤ ਹੋ ਗਏ ਨਾ, ਫਿਰ ਕੋਈ ਫਸ ਗਿਆ ਨਾ। ਮੈਂ ਅਨਫਿਟ ਵਾਲੇ ਨੇ ਪਤਾ ਕੀਤਾ ਛੋਟੇ ਨਾ, ਉਹ ਕਹਿੰਦਾ ਉਹ ਲੋੜੋ 50,000 ਚ ਮੈਂ ਕਰਾ ਦਿਆ ਸੀ ਉਸ ਨਾਲ, ਮੇਰੀ ਜ਼ਿੰਮੇਦਾਰੀ ਉਹ ਸਹੀ ਪਾਸਪੋਰਟ ਦਿਓ, ਉਸ ਥੋੜ੍ਹੇ ਪੈਸੇ ਦੇ ਦੇ ਤਾਂ ਉਸ ਮੈਂ ਪਹਿਲੇ ਪੇਪਰ ਬਣਾਉਣਾ ਤੋਂ ਬਾਅਦ 'ਚ ਉਸ ਨਾਲ ਕਰਾ ਸਕਦਾ। ਚੱਲ ਸਹੀ ਆਫਜ਼ਰ ਉਸ ਨਹੀਂ, ਹੁਣ ਦਰਅਸਲ ਟੋਟਲ ਕੰਮ ਹੀ ਨਹੀਂ ਕਰਵਾ ਰਹੇ ਨੇ, ਬਿਹਤਰੀ ਇਹਨਾਂ ਕੋਲ ਫਿਲਹਾਲ ਫਸੇ ਪੈ ਤਾਂ ਨਹੀਂ ਆਉਣਾ, ਨਹੀਂ ਸਮਝਿਓ ਉਸ ਤੋਂ ਬਾਅਦ ਜਿਹੜਾ ਥਾਪਿਆ ਤਾਂ ਕਿਹਨੇ ਕਰਨਾ, ਉਹਨੇ ਟਿਕਟ ਹੋਈ ਤਾਂ 50 ਤੋਂ ਘੱਟ ਮੁਮਕਿਨ ਕੋਈ ਨਹੀਂ ਆਉਣਾ, 50 ਤੋਂ ਘੱਟ ਮੇਰੇ ਖਿਆਲ 'ਚ ਕੋਈ ਵੀ ਨਹੀਂ। ਉਹ ਕਹਿੰਦਾ ਸਾਊਦੀ 'ਚ ਕੋਈ ਮੁਸ਼ਕਲ ਨਹੀਂ, ਹਾਂ ਉਹ ਕਹਿੰਦਾ ਸਾਊਦੀ 'ਚ ਕੋਈ ਮੁਸ਼ਕਲ ਨਹੀਂ, ਬਲੱਡ ਨਾ ਚੈੱਕ ਹੁੰਦਾ ਕੁਝ ਵੀ ਨਹੀਂ।